ਚੁੱਕਜੂ ਮੇਰੇ ਰੌਲਾ ਪੈਰਾਂ ਦਾ ਉਹਦੇ ਨਫਸ ਨੇ ਰੁਕਣਾ ਨੀ ਜਿੱਦੇ ਸੋਚ ਕੇ ਗੈਰਾਂ ਦਾ ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਨੇ ਆਈ ਹੋਪ ਤੁਸੀਂ ਠੀਕ ਠਾਕ ਹੋਗੇ ਕੋਰਲਾ ਵਾਲੇ ਮਾਨ ਬਾਈ ਦੀ ਨਿਊ ਐਲਬਮ ਬਾਈ ਆ ਉਹਦੇ ਪਹਿਲੇ ਸੌਂਗ 'ਤੇ ਆਪਾਂ ਰਿਐਕਸ਼ਨ ਕਰਨ ਲੱਗੇ ਹਾਂ ਬੰਦਾ ਬਣ ਜਾ ਅਤੇ ਇਹ ਕੋਰਲਾ ਮਾਨ ਜੀ ਅਤੇ ਨਾਲ ਗੁਰਲੇ ਜਗਤਰ ਜੀ ਆ ਅਤੇ ਆਓ ਦੇਖਣਾ ਕਰਦੇ ਹਾਂ ਸੌਂਗ ਕਿੱਦਾਂ ਦਾ ਉਹ ਕੀ ਗੱਲਬਾਤ ਕਰਦੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਜਿਹੜੇ ਬਾਈ ਕੋਰਲਾ ਮਾਨ ਬਾਈ ਨੂੰ ਪਿਆਰ ਕਰਦੇ ਵੀਡੀਓ ਨੂੰ ਲਾਈਕ ਕਰ ਦਿਓ ਕਮੈਂਟ ਕਰਿਓ ਅਤੇ ਕਮੈਂਟ ਕਰਕੇ ਇਹ ਜ਼ਰੂਰ ਦੱਸਿਓ ਤੁਹਾਨੂੰ ਇਹ ਗਾਣਾ ਕਿੱਦਾਂ ਦਾ ਲੱਗਾ ਅਤੇ ਗਾਣਾ ਅੱਜ ਸਵੇਰੇ ਆਇਆ ਸੀ 10 ਵਜੇ ਅਤੇ ਮੈਂ ਹੁਣ ਰਿਐਕਸ਼ਨ ਕਰਨ ਲੱਗਾ ਵਾਂ ਅਤੇ ਬਾਕੀ ਗੱਲ ਆਪਾਂ ਕਾਫੀ ਚਿਰ ਬਾਅਦ ਬਾਈ ਦਾ ਗਾਣਾ ਆਇਆ ਯਾਰ ਦਰਜਾ ਲੱਗਦਾ ਜੱਟਾ ਪਾਣੀ ਸਿਰ ਤੋਂ ਲੰਘ ਜੇ ਨਾ ਬਿਨ ਆਈ ਤੋਂ ਕੋਈ ਪੁੱਤ ਬਗਾਨਾ ਟੰਗ ਜੇ ਨਾ ਹਾਂ ਤੇਰੇ ਹੀ ਨਾ ਲਿਖਦੀ ਸੀ ਮੈਂ ਚੜੀ ਜਵਾਨੀ ਵੇ ਅੱਛਾ ਤੇਰੇ ਹੀ ਨਾ ਲਿਖਦੀ ਸੀ ਮੈਂ ਚੜੀ ਜਵਾਨੀ ਵੇ ਭੰਗ ਦੇ ਪਾਣੀ ਵਾਂਗੂ ਕਿਧਰੇ ਰੋੜ ਨੀ ਪੈ ਜੇ ਨਾ ਕੋਈ ਨਾਰ ਦੀ ਰੋਗ ਤੇਰਾ ਲਾਈ ਫਿਰਦੀ ਹੈ ਵੇ ਦੇਖ ਲਖਣੇ ਗੁਲਾਬ ਜਹੀ ਮੁਰਝਾਈ ਫਿਰਦੀ ਹੈ ਲੱਗੀ ਜਦੋਂ ਸੀ ਯਾਰੀ ਪੂਰਾ ਸਾਬੀ ਸੀ ਮੇਰਾ ਰੰਗ ਗੁਲਾਬੀ ਹੁਣ ਪੀਲਾ ਹੁੰਦਾ ਜਾਂਦਾ ਫਿਗਰਾਂ ਚ ਮੈਂ ਤੇਰੀ ਗਾਨੀ ਨੂੰ ਮਜਬੂਰੀ ਹੱਥੋਂ ਜੱਟਾ ਕਿਧਰੇ ਮੋੜਨੀ ਪੈ ਜੇ ਨਾ
ਘੈਂਟ ਯਾਰ, ਬਹੁਤ ਸੋਹਣਾ ਕੰਮ ਕੀਤਾ ਗਿਆ, ਬਹੁਤ ਸੋਹਣੀ ਵੀਡੀਓ ਲੱਗੀ, ਮੈਨੂੰ ਬਹੁਤ ਸੋਹਣਾ ਗਾਣਾ ਲੱਗਾ, ਟਰੈਕ ਬਹੁਤ ਸੋਹਣਾ ਸੀ ਯਾਰ, ਵਿੱਚ ਨਾ ਇੱਕ ਵਾਈਬ ਜੀ ਘੈਂਟ ਸੀ ਗਾਣੇ ਦੇ 'ਚ। ਬਾਕੀ ਤੁਸੀਂ ਦੱਸਿਓ ਤੁਹਾਨੂੰ ਵਾਈਬ ਕਿੱਦਾਂ ਦੀ ਲੱਗੀ ਗਾਣੇ ਦੀ, ਰਿਐਕਸ਼ਨ ਕਿੱਦਾਂ ਦਾ ਲੱਗਾ। ਬਾਕੀ ਜੇ ਵਧੀਆ ਲੱਗਾ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਜਲਦੀ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ।